Pokazam. O ya biçer ya. ਹਾਂਜੀ ਸਮਝ ਲਈਏ ਇੱਧਰ ਅਸੀਂ ਅੱਜ ਮਾਨਯੋਗ ਪੰਜਾਬ ਇੰਡੀਅਨ ਹਾਈ ਕੋਰਟ ਦੀ ਹਦਾਇਤ ਦੇ ਮੁਤਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਸੰਬੰਧ ਵਿੱਚ ਇੱਥੇ ਸਕੂਲ ਦੇ ਵਿੱਚ ਆਏ ਹਾਂ। ਸਾਨੂੰ ਇਹੀ ਲੱਗਿਆ ਵੀ ਸਕੂਲ 'ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ ਟੀਚਰ ਦੇ ਕੋਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ ਤਾਂ ਕਿ ਇਹਨਾਂ ਨੂੰ ਪਾਣੀ ਦਿੱਤਾ ਜਾ ਸਕੇ ਟਾਈਮ ਸਿਰ ਅਤੇ ਬਾਕੀ ਇਹਨਾਂ ਦੀ ਪ੍ਰੋਪਰ ਪਰਵਰਿਸ਼ ਹੋ ਸਕੇ। ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਪਹਿਲਾਂ ਵੀ DO ਸਾਹਿਬ ਨੂੰ ਵੀ ਕਿਹਾ, ਬੇਦੀ ਸਾਹਿਬ ਨੂੰ ਵੀ ਕਿਹਾ, ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਅਤੇ ਗੁਰੂ ਨਾਨਕ ਕਾਲਜ ਦੇ ਵਿੱਚ। ਉਹ ਇਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜ ਕੱਲ੍ਹ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸਗਾਈਡਡ ਹੋ ਰਹੇ ਨੇ ਅਤੇ ਨਸ਼ੇ ਦੇ ਆਦੀ ਹੋ ਰਹੇ ਨੇ ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ। ਅਸੀਂ ਸਾਰੇ ਬੱਚਿਆਂ ਨੂੰ, ਸਾਰੇ ਟੀਚਰ ਸਾਹਿਬਾਨ ਨੂੰ, ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਅਹੁਦੇਦਾਰ ਆਏ ਨੇ ਇਹਨਾਂ ਨੂੰ ਬੇਨਤੀ ਕਰਾਂਗੇ ਅਸੀਂ ਮੈਕਸਿਮਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਤ ਨਾ ਹੋਣ। ਉਹ ਉਹਨਾਂ ਦੇ ਇਹੀ ਹੈ, ਡੀ ਐਡਿਕਸ਼ਨ ਸੈਂਟਰ ਚੱਲਦੇ ਨੇ। ਮੈਨੂੰ ਜਾਂ ਮੈਡਮ ਜਿਹੜੇ DLSA ਦੇ ਸੈਕਟਰੀ ਨੇ ਇਹਨਾਂ ਨੂੰ ਆ ਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮਿਲਣ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਡੀ ਐਡਿਕਸ਼ਨ ਸੈਂਟਰ ਦੀ ਲੋੜ ਹੋਊਗੀ ਤਾਂ ਉੱਥੇ, ਜੇ ਸਿਵਲ ਹੋਸਪਿਟਲ 'ਚ ਕੋਈ ਲੋੜ ਹੋਊਗੀ ਉਹ ਵੀ ਕਰਾਂਗੇ, ਅਤੇ ਕੋਈ ਕਾਉਂਸਲਿੰਗ ਦੀ ਲੋੜ ਹੋਊਗੀ ਤਾਂ ਸਾਡੇ ਕੋਲ ਕਾਉਂਸਲਰ ਵੀ ਨੇ ਲੀਗਲ ਏਡ ਦੇ ਵਿੱਚ, ਅਤੇ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਦਲਦਲ ਤੋਂ ਬਾਹਰ ਆਉਣ। ਪੇਰੈਂਟਸ ਟਾਈਮ ਤਾਂ ਦੇ ਸਕਦੇ ਨੇ, ਕਈ ਵਾਰ ਅੱਜ ਕੱਲ੍ਹ ਬੱਚੇ ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਦੇ, ਉਹ ਸ਼ੁਰੂ 'ਚ ਇਹ ਕਰਦੇ ਨੇ, ਸੋਚਦੇ ਨੇ ਵੀ ਬੱਚਾ ਸ਼ਾਇਦ ਆਪਦੇ ਆਪ ਸੁਧਰ ਜੇ, ਪਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਹਾਂ ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ, ਨਸ਼ੇ ਦੀ ਆਦਤ 'ਚੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ। ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਉਹ ਜ਼ਰੂਰ, ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ, ਉਹਦੀ ਉੱਥੇ ਹੀ ਕਾਉਂਸਲਿੰਗ ਸਟਾਰਟ ਕਰਾਉਣ ਅਤੇ ਮੈਡੀਕਲ ਏਡ ਲੈਣ।